ਅੱਛਾ ਇਹ ਨਾ ਚਿੰਚੇ ਚ ਲਾਉਂਦਾ ਹੁੰਦਾ ਸੀ ਤੇ ਇੱਕ ਮਾਈ ਇਹਨੂੰ ਆ ਕਹਿੰਦੀ ਪੁੱਤ ਸ਼ੇਰਾਂ ਵਾਲੀ ਕਲੋਨੀ ਜਾਣਾ ਕਹਿੰਦਾ ਮਾਈ ਪਾਉਗੇ ਤੇ ਨਹੀਂ ਫਰੀਦ ਨੂੰ ਸਿਰ ਪਿਆ ਰਿਹਾ ਉਹਨੇ ਅੱਜ ਕਿਤੇ ਕਿਤੇ ਉਹਨੇ ਇੱਕ ਫਿਲਮ ਦੋ ਦਫਾ ਦੇਖ ਕੇ ਕਹੀ ਆਵੇ ਕਾਪੀ ਆ ਇਹ ਫਾਂਸੀ ਦੀ ਸਜ਼ਾ ਹੋ ਗਈ ਤੇ ਬਾਜ਼ੀਆਂ ਮਾਰਦਾ ਆ ਰਿਹਾ ਭਾਈ ਉਹਦੇ ਵੱਲ ਤਖਤਾਂ ਨੇ ਜਿੱਤੇ ਫਾਂਸੀ ਦੇ ਦਿੱਤੀ ਤੇ ਮਰਨ ਤੋਂ ਪਹਿਲੇ ਸਿਰ ਪੜਵਾ ਲਿਆ ਗਰਾਂਟੀ ਵਾਲੀ ਵਰਦੀ ਪਈ ਪੀਰਾ ਜਰਾ ਕਹਿੰਦਾ ਮੁਰਸ਼ਦ असलम नादरी सजाजा नी ऑफिशियल में खुश आमदी तुम्हारे साथ आज दो करैक्टर वो हैं जो कि पहले भी कई बार आ चुके हैं लेकिन बड़ी देर के बाद आप आए हैं मेरे साथ इधर जो है आबास बैठा है इधर दानिश बैठा है इधर मुदसर बैठा है काशिफ वसनी बैठा है आप लोग बहुत बहुत शुक्रिया जो आप हमें शो देख के आपके बाद लागे पानी ड्रामे भी होना चाहिए बेटे साथ चेक कर हाँ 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 एक मिनट मैं पूड़ा मिला लेंगे अर्ज किया है सर ये रातें ये मौसम नदी का किनारा ये चंचल हवा कहा दो दिलों ने के मिलकर कभी हम ना होंगे जुदा ये रातें ये मौसम नदी का किनारा ये चंचल हवा वाह वाह गुड क्या आपने क्या? देख लिया मेरे साथ कालू वाह वाह नादर आपको पता ये दोनों भाई हैं सगे जी और दोस्त भी हैं ये बड़ी अच्छी बात होती है नादरिन ये जो भाई भी हो और दोस्त भी हो बाहर किसी चावल दी लोड़ी ना पवे हाँ जी और अब्बास आप जानते हैं इसको ठीक है जी और मुदस्सर साबरी सॉरी राणा मुदस्सर सॉरी और दानिश और काशिफ हसनी नादरिन यहाँ पे हम जो शो करने बैठे हैं इसका मतलब ये है कि हम फ्री हुए थे खाने से खाना खाया हमने ये हमें मिलने आए थे हमने खाना खाया खाना खाने के बाद फिर सबकी पुरजोर फरमाइश पे हमने ये शो कर लिया और खुदा दी कसम में नहीं पता कि करना की है ते बिस्मिल्ला करते हैं आप कोई अच्छी सी जुगत सबसे पहले पाए ने जुगत पाए ने पैजो पैजो ਪੈਜੋ ਜਿਹਦਾ ਲੇਕਿਨ ਓਵਰਲੈਪਿੰਗ ਨਹੀਂ ਕਰਨੀ ਨੋਨ ਸਟਾਪ ਜੋ ਜਿਹਦੇ ਦਿਲ ਚ ਆਈ ਜਾਂਦਾ ਤੁਸੀਂ ਕਰੀ ਜਾਓ ਸਾਡਾ ਐਡੀਟਰ ਜਿਹੜਾ ਨਾ ਉਹ ਬਾਅਦ ਚ ਆਪ ਹੀ ਦੇਖ ਲਾਗਾ ਕਿਹਦੀ ਗੱਲ ਲਾਉਣੀ ਕਿਹਦੀ ਨਹੀਂ ਲਾਉਣੀ ਠੀਕ ਆ ਜੀ ਚਲੋ ਜੀ ਮੋਟਰ ਮਾਰਕੀਟ ਦੇ ਬਾਹਰੋਂ ਲੰਘੇ ਹੁੰਦੇ ਆ ਹਾਂ ਕਹਿੰਦਾ ਤੇਰੇ ਵੀਰੇ ਦੇ ਨਾਂ ਤੋਂ ਬਣੀ ਦੌਰ ਸੀ ਮਤਲਬ ਉਹ ਕਿਦਾਂ ਦੇ ਲੋਕ ਸੀ ਜਿਹੜੇ ਏਡੇ ਵੱਡੇ ਹੀਰੋ ਕੋ ਕੀ ਕੰਮ ਕਰਾ ਰਹੇ ਉਸ ਤੋਂ ਬਾਅਦ ਦਿਖਾਇਆ ਉਹ ਚਾਰ ਮੰਜ਼ਿਲਾ ਦੂਰ ਡਿੱਗਾ ਜਾ ਇੰਨੀ ਗੱਲ ਇੰਨੀ ਗੱਲ ਦੂਰ ਅੱਛਾ ਇੱਕ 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 ਕਸਮੇ ਵੀ ਵੀਡੀਓ ਪਤਾ ਨੀ ਕਿਹੜੀ ਸੀ ਉਹ ਚ ਮੈਂ ਦੇਖਿਆ ਮਿੱਤਨ ਸਾਹਿਬ ਇਹ ਬੈਠੇ ਨੇ ਸਟੈਲ ਕਸਮੇ ਵੀ ਮੈਂ ਤੇ ਉਹ ਮੈਂ ਥੰਬਨੇਲ ਦੇਖਿਆ ਮੈਂ ਕਿ ਯਾਰ ਹੈ ਕੀ ਤਾਮਲ ਫਿਲਮਾਂ ਨੇ ਤਾਮਲ ਉਹ ਯਾਰ ਮੈਂ ਕਰੈਕਟਰ ਕੀ ਦੇਖਿਆ ਕਿ ਪੁਲਿਸ ਵਾਲਾ ਖੜਾ ਵਾ ਉਹਨੇ ਜੇਬ ਚੋਂ ਕੇਲਾ ਕੱਢਿਆ ਸਾਹਮਣੇ ਦੁਸ਼ਮਣ ਖੜੇ ਨੇ ਉਹਨੇ ਕੇਲਾ ਕੱਢਿਆ ਉਹਨੇ ਕੇਲਾ ਛਿਲਿਆ ਵਾ ਛਿਲ ਕੇ ਉਹਨੇ ਜਨਾਬ ਜੀ ਅੰਜ ਕੇਲਾ ਸਿੱਧਾ ਕੀਤਾ ਗੋਲੀਆਂ ਮਰੇ ਇਹ ਸ਼ੂਗਰ ਨਾ ਮਰੇ ਕੇਲੇ ਹੀ ਇੰਨੇ ਮਾਰ ਫਿਲਮ ਆਈ ਰਹਿੰਦੀ ਇੰਨੀ ਤੇਜ਼ ਫਿਲਮਾਂ ਬਣਾਉਂਦੇ ਪਤਾ ਨੀ ਉਹਨਾਂ ਨੇ ਹੀਰੋ ਨੂੰ ਕਿਹਾ ਤੁਸੀਂ 8 to 4 ਵਜੇ ਆਉਣਾ ਓਵਰ ਟਾਈਮ ਤੁਹਾਨੂੰ ਅੱਛਾ ਉਹਨਾਂ ਨੇ ਹੀਰੋ ਮਹੀਨੇ ਤੇ ਰੱਖੇ ਆ 10 lakh rupees ਮਹੀਨਾ ਤੇਰਾ ਰੋਜ਼ ਤੂੰ 8 ਘੰਟੇ ਡਿਊਟੀ ਦੇਣੀ ਅਸੀਂ ਜੋ ਮਰਜ਼ੀ ਬਣਵਾਈਏ ਅੱਛਾ ਇੰਨੀ ਤਾਦਾਦ ਚ ਬਣਾ ਰਹੇ ਕਿਸੇ ਇੱਕ ਨੇ ਗੱਡੀ ਤਬਾਹ ਵਾਲੇ ਸੀਨ ਕਰਨੇ ਨਾ ਦੂਸਰੇ ਹਦਾਇਤਕਾਰਾਂ ਨੂੰ ਵੀ ਫੋਨ ਕਰ ਲੈ ਉਹ ਕੈਮਰੇ ਫਿਰ ਕਰ ਲਓ ਸ਼ੂਟ ਉਧਰੋਂ ਅੱਛਾ ਇਹ ਨਾ ਚਿੰਚੇ ਚ ਲਾਉਂਦਾ ਹੁੰਦਾ ਸੀ ਤੇ ਇੱਕ ਮਾਈ ਇਹਨੂੰ ਆ ਕਹਿੰਦੀ ਪੁੱਤ ਸ਼ੇਰਾਂ ਵਾਲੀ ਕਲੋਨੀ ਜਾਣਾ ਕਹਿੰਦਾ ਮਾਈ ਪਾਉਗੇ ਤੇ ਨਹੀਂ ਮੈਨੂੰ ਕਾਲੂ ਕਹਿੰਦਾ ਮੈਨੂੰ ਕੁੱਤੇ ਪੈ ਗਏ ਮੈਂ ਜਾ ਕੇ ਦੇਖਿਆ ਤੇ ਇਹਦੇ ਢਿੱਡ ਤੇ ਲੱਤ ਰੱਖ ਕੇ ਪਏ
मसाले आली साइड तो ही दंदा जतीली मारी दुकान जाके फोक आली स्प्रे कहना बिठा आली स्प्रे दे आप कच च बनिया एक कोलू फराया लोग कह नहर तो चले तानश दी भी भाई शादी हो गई ते फुल भाई इन्हे उधर जाके बरात रुकी है इन्हें सेरा चुकया ते बुढ़िया कही आ लाइट किने बंद की थी दानिश भाई पीर बन गया निकाह खान कहंदा चल सैन कर ये सैन करन लगा तो अंगूठा वेख के कहंदे ओए पैंचरा दा काम कर इंग्लैंड चले गया माड़ा माड़ा खान साहब भी उतो फोन किया अपने अबू नई मेरी इतने 7 लाख तनखा लग गई तेरा प्यो वो तो 7 लाख है दसन भाई ने भाई घर मछलियां रख लिया शीशा लगा ना हाँ जी काउंटर जहा अमीर लोग नहीं शीशा जहाज लगा लिया पानी बेच इना मैला पाया लाइटा बाल बाल के वेखन मछलियां किसी अच्छा मछली फड़न का शौक पै गया कालू नू ते हाथ कड़िया लैके जा रहा मछी फड़न मछी हाथ कड़ी ला के मछी फड़न गया एसएचओ नू फोन करना करा देख लो रो पौन दिया मछलियां हलवा देसी घ्यो च ऐ करके भाई हलवा गया तो तालो नू जा लगा गर्म ते अखां च पानी आ गया हुण बास ने पुछा पीर जी की होया कहिंदा यार मैनू एक मेरा मरीद याद आ गया बहुत तंग हुण इहने भी खादा ते इहदियां अखां च पानी आ गया इन्हें पूछा हम तेन क्या कहना जो मरीज तंग से ना अल्लाह नू रजा हो गया मर गया पिछे कोई नहीं मैं गल याद आई बहुत पुरानी ना ये मैं गल सुनी सी कि कोई पीर साहब किसी के घर गए तो उन्होंने तत्ता हलवा तो उचू पता नहीं लगा पीर साहब ने वड्डी चिमची भर के मूँह च पा ली तो हूँ अंदरों ना मूँह च थुक कट्ठा कर रहे भी उन्होंने मैं ठंडा कर अक्सर होंगे ना इदा गरंटी सिखा लो ना टैक्निकल गल अंदरों ना बंदा थुक बना मूँह का भी एक तरीके ठंडा हो तो नहीं हो रहा तो उपर करके ना वो भाव कड़ मरीज कहना पीर जी की कहना और तुम हाले भी बाले वाली छत मैं इन्हू पूछे मैं कहा तुहाडा कादा काम आ कहना असीं जंग बनाउने की जंग तानिश भाई फिर एक दफ्तर च जॉब दी अपलाई वास्ते चला गया वो कहंदे अंगूठा लाओ वो पैट ये ना ला के इन्हू उन्होंने ये नहीं कहा पैट चला कहंदे गिला करके मारा जा किते भी गिला करना पड़ा जी इन्हें तो घर कला दरवाजा लगा तो भी ठेकेदार को कहते हाँ भी मकान ढोना किन्ने पै मेरा भाई फूड पांडे फूंगा के पैन कह दिया और जरा पांडा उन्होंने किन्ने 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 कपट्टे खा लंदा बंदर बंदर चुक बंदर चुक के मंगता सीगा ते एक घरों मार खा ली इन्हें ओए भतीजे भतीजे नू दम नहीं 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 ओ मैनू खुदा दा दम नहीं नहीं दम नहीं उस्ताद जी बंदर चुक के बहुत चलदी बंदर चुक के मंगता सीगा ते एक घरों मार खा ली उन्होंने कहना कोई अल्लाह के नाम से दो कहते भला हो कहना अल्लाह के नाम से कोई दो कहते भला हो कहना दे दो ताडे पुत्रां वर्गा बंदर मैं क्या पता नहीं वही करन लगा पागल हो गया डॉक्टर बन गया डॉक्टर कालू भाई इंज करके हस्पताल का जो ऑपरेशन थिएटर वाली लाइटा बाहर ले आया गली च कहना नाक डिग पिया इतने नाक डिग पिया
ਦਾਨਿਸ਼ ਭਾਈ ਵੀ ਡਾਕਟਰ ਬਣੇ, ਬਹੁਤ ਲਿਖਾਇਆ ਐਮ ਬੀ ਬੀ ਐਸ ਥਿਆਲੋਜੀ ਤੇ ਪਿਆਲੋਜੀ ਤੇ ਕਿਆਲੋਜੀ, ਪਤਾ ਨਹੀਂ ਕੀ ਲਿਖਾਇਆ ਵਿੱਚ ਆਲੋਜੀ, ਉਹ ਤਾਂ ਭਾਈ ਅੰਦਰ ਬੰਦੇ ਆਏ ਤੇ ਦਾਤੀ ਰੱਖੀ ਟੇਬਲ ਤੇ ਯੂਟਿਊਬ ਤੇ ਹਰ ਬਿਮਾਰੀ ਦਾ ਇਲਾਜ ਪਿਆ ਵਾ, ਇਹਨੇ ਯੂਟਿਊਬ ਵੱਲ ਦੇਖ ਕੇ ਨਾ ਲੱਤ ਡਿਪਰੈਸ਼ਨ ਸ਼ੁਰੂ ਕੀਤਾ ਤੇ ਉਧਰੋਂ ਐਮਬੀ ਮੁੱਕ ਨੈਟ ਬੰਦ ਹੋ ਗਿਆ। ਮਦਸਰ ਨੇ ਵੀ ਭਾਈ ਇੱਕ ਆਪਰੇਸ਼ਨ ਕੀਤਾ ਤੇ ਬਹੁਤਾ ਪਾਰਾ ਫਾੜ ਲਿਆ ਤੇ ਬਾਹਰ ਨੂੰ ਭੱਜਿਆ ਜਾਵੇ, ਫਿਰ ਕੀ ਬਾਹਰ ਨਰਸ ਨੂੰ ਕਹਿੰਦੇ ਮੈਂ ਚੱਲਾ ਵਾ ਉਹ ਸਾਂਭ ਲਈ ਕੰਮ ਖਰਾਬ ਹੋ ਗਿਆ। ਰੋਟੀ ਲੈ ਨਾਲ ਦੱਸ, ਇਹ ਵੀ ਭਾਈ ਡਾਕਟਰ ਸੀ, ਬਹੁਤ ਅੱਛਾ ਡਾਕਟਰ ਸੀ, ਮਰੀਜ਼ ਵਾਹਵਾ ਹੀ ਆ ਗਏ ਕਿਤੇ, ਤੇ ਵੈਗਨ ਭਰ ਕੇ ਲੈਟ ਚ ਲੈ ਗਿਆ, ਕਹਿੰਦਾ ਮੇਰਾ ਨਾ ਅੱਜ ਮੇਰੀ ਆਪਣੀ ਤਬੀਅਤ ਖਰਾਬ, ਵੈਗਨ ਭਰ ਕੇ ਲੈਟ ਤੇ ਲੈ ਗਿਆ ਤੇ ਲੈਟ ਵਾਲੇ ਅੰਦਰ ਜਾ ਕੇ ਕਹਿੰਦਾ ਪੂਰੀ ਲਾਟ ਆ ਮੇਰੇ ਨਾਲ ਸਿੱਧੀ ਸਿੱਧੀ ਗੱਲ ਕਰੋ, ਉਹਨਾਂ ਨੂੰ ਕਹਿੰਦੇ ਮੈਂ ਸੰਗ ਮਰੀਜ਼ਾਂ ਦਾ ਲਿਆਇਆ ਇਹ ਵੀ ਡਾਕਟਰ ਸੀਗੇ, ਇਹਨੂੰ ਇੱਕ ਮਰੀਜ਼ ਦਾ ਕਹਿੰਦਾ ਯਾਰ ਮੈਂ ਦੋ ਤਿੰਨ ਦਿਨ ਹੋ ਗਏ ਇੱਕ ਡਾਕਟਰ ਕੋਲ ਦਵਾਈ ਲਈ, ਮੈਨੂੰ ਫਰਕ ਨਹੀਂ ਪਿਆ, ਕਹਿੰਦਾ ਉਹਨੂੰ ਬੁਲਾ ਕੇ ਲਿਆ, ਇੱਕ ਵੀ ਦਸ ਗਿਆਰਾਂ ਮਰੀਜ਼ ਆ ਗਏ ਤੇ ਉਹਨਾਂ ਨੂੰ ਗਰੁੱਪ ਬਣਾ ਕੇ ਦਵਾਈ ਲੈ ਗਿਆ, ਮੇਰਾ ਵੱਡਾ ਭਰਾ ਲੰਗਰ ਵਾਲੀ ਲਾਈਨ ਚਲਾ ਕੇ ਲੰਗਰ ਲੈਣ ਤੇ ਜਦੋਂ ਇਹਦੀ ਵਾਰੀ ਆਈ ਕਹਿੰਦਾ ਭਾਈ ਇਹ ਯਤੀਮ ਵਾਲੀ ਆ ਤੇ ਮੈਨੂੰ ਆ ਕੇ ਕਹਿੰਦੇ ਅੱਜ ਬੁੜੇ ਦੀ ਵਿਆਹ ਤੋਂ ਰੋਟੀ ਨਹੀਂ ਮਿਲੀ। ਇਹ ਵੀ ਭਾਈ ਲੰਗਰ ਵਾਲੀ ਲਾਈਨ ਚ ਲੱਗਾ, ਉਹਨਾਂ ਨੇ ਮਾੜੇ ਜਿਹੇ ਚਾਵਲ ਦਿੱਤੇ ਤੇ ਲੈ ਕੇ ਕਹਿੰਦੇ ਆ ਜਿੱਥੇ ਚਾਵਲ ਦਿੱਤੇ ਮਾੜਾ ਜਿਹਾ ਘਰ ਵੀ ਲਾਓ ਯਾਰ, ਮੈਨੂੰ ਘਰ ਵੀ ਲਾਓ। ਇੱਕ ਫਿਲਮ ਦੋ ਦਫਾ ਦੇਖ ਕੇ ਕਹੀ ਆਵੇ ਕਾਪੀ ਆਏ। ਇਹ ਵੀ ਫਿਲਮ ਦੇਖਣ ਦਿਆ ਤੇ ਐਂਡ ਤੇ ਕਹਿੰਦਾ ਮੇਰੇ ਅੱਬੇ ਤੋਂ ਵੱਡੀ ਫਿਲਮ ਨਹੀਂ ਹੈਗੀ। ਇੱਕ ਕੁੜੀ ਕਹਿੰਦੀ ਆਪਕੇ ਲੈਂਸ ਬਹੁਤ ਪਿਆਰੇ, ਕਹਿੰਦੇ ਨਹੀਂ ਬਾਜੀ ਇਹ ਤੇ ਪੱਥਰ ਦੇ ਡੇਲੇ ਆ। ਕਹਿੰਦਾ ਡਾਂਗਾ ਚਲਾਉਂਦਾ ਸੀ ਤੇ ਡਾਕਟਰ ਬਣ ਗਏ। ਖਾਨ ਸਾਹਿਬ ਜਿਹੜਾ ਜਿਹੜਾ ਮਰੀਜ਼ ਨੇ ਦਵਾਈ ਲੈ ਲਈ ਉਹਨੂੰ ਕਰਿਆ ਅੱਗੇ ਉਹਦੀ ਵਾਰੀ ਆ, ਮਰੀਜ਼ ਨੂੰ ਸਿਰ ਪਿਆ ਰਿਹਾ ਉਹਨੇ ਅੱਜ ਕਹਿੰਦਾ ਬਾਹਰ ਖਲੋ ਕੇ ਵਾਜ਼ਾ ਲਾ ਰਹੇ ਇਹ ਐਮਰਜੈਂਸੀ ਵਾਲੇ, ਚਲੋ ਚਲੋ ਤਿਆਰ ਰੱਖੋ ਤਿਆਰ ਰੱਖੋ, ਚਲੋ ਚਲੋ ਨਹੀਂ ਦਰਵਾਜ਼ੇ ਚ ਖੜਾ ਇੱਕ ਲੱਤ ਇੱਧਰ ਤੇ ਇੱਕ ਲੱਤ ਬਾਹਰ ਲਗਾ ਕੇ ਉਹ ਤੱਬੂਆ ਵੜ ਕੇ ਕਹਿ ਰਿਹਾ ਚਲੋ ਵੀ ਚਲੋ ਗੁਰਦੇ ਵਾਲੇ ਵੀ ਗੁਰਦੇ ਵਾਲੇ ਸ਼ੂਗਰ ਵਾਲੇ ਸ਼ੂਗਰ ਵਾਲੇ ਮੇਰੇ ਲੱਤਾਂ ਨੂੰ ਖਲੀਆਂ ਪਈਆਂ ਤੇ ਉਹਦੇ ਮੂੰਹ ਚ ਵਾਗਾ ਪਾ ਕਹਿੰਦਾ ਚੱਲ ਦੋ ਲੱਖ ਜੂਗੀਆਂ ਕਰਾਟੇ ਸਿੱਖਣ ਲੱਗ ਪਿਆ। ਅੱਛਾ ਮੈਂ ਕਿਹਾ ਕਰਾਟੇ ਸਿੱਖਣ ਲੱਗ ਪਿਆ, ਕਹਿੰਦਾ ਤੈਨੂੰ ਪਤਾ ਹੁਣ ਹਾਲਾਤਾਂ ਨਾਲ ਲੜਨਾ ਫਿਰ ਸਿੱਖਣੇ ਦੇ ਹਾਲਾਤਾਂ ਨਾਲ ਲੜਨ ਲਈ ਕਰਾਟੇ ਸਿੱਖ ਰਿਹਾ, ਕਰਾਟੇ ਸਿੱਖ ਲਏ ਪਰਲੇ ਮੁੰਡੇ ਨੇ ਕਰਾਟੇ ਸਿੱਖ ਲਏ ਤੇ ਭਾਈ ਸੁਬਹ ਸੁਬਹ ਮੈਂ ਨੀਮ ਸੁਬਹ ਦੇਖਿਆ ਤੇ ਗਟਰ ਖੁੱਲੇ ਤੇ ਇੱਦਾਂ ਬਾਹਾਂ ਰੱਖ ਕੇ ਲੱਤਾਂ ਤਾਂ ਨੂੰ ਕੀਤੀਆਂ ਤੇ ਫ੍ਰੈਕਚਰ ਕਰਨ ਦੇ। ਇਹਦੀ ਵੀ ਲੜਾਈ ਬੜੀ ਹੁੰਦੀ ਨੇ, ਕਰਾਟੇ ਸਿੱਖ ਲਏ ਦੋ ਸਾਲ ਲਾ ਕੇ ਲੜਨ ਗਿਆ ਉਹਨੇ ਫੈਰ ਮਾਰਤਾ ਸੁਬਹ ਸੁਬਹ ਮੈਂ ਜਾ ਕੇ ਦੇਖਿਆ ਤੇ ਹੋਦੀ ਤੇ ਇੱਦਾਂ ਬੈਠਾ। ਕਰਾਟੇ ਸਿੱਖ ਲਏ ਤੇ ਸਕੀ ਸੱਸ ਦੇ ਸਾਹਮਣੇ, ਸੱਸ ਨੇ ਕਿਹਾ ਕਿ ਜਾਓ ਬੇਟਾ ਮੇਰੇ ਲਈ ਕੰਮ ਕਰਾ, ਤੂੰ ਕਹਿੰਦਾ ਹੁਸ਼ ਟੱਕਰ ਮਾਰ ਕੇ ਸੱਸ ਨੂੰ ਉਹਨੇ ਕਹਿੰਦੇ ਹੁਸ਼ ਹੁਸ਼। ਕਰਾਟਿਆਂ ਵਾਲੀ ਵਰਦੀ ਪਾਈ ਆ ਪਰਲੇ ਮੁੰਡੇ ਨੇ ਫੁੱਲ ਜੰਬੋ ਤੇ ਸਬਜ਼ੀ ਨਾ ਭਰੀ, ਇੱਧਰ ਪਾਈ ਖੀਰੇ ਪਾਏ, ਇੱਧਰ ਪਿਆਜ਼ ਪਾਇਆ, ਉਹ ਸਾਰੀ ਫੁੱਲੀ ਪਈ, ਥੋੜ੍ਹਾ ਜਿਹਾ ਅੱਗੇ ਆਇਆ ਰਕਸ਼ਾ ਵੱਜਾ ਪਾਈ, ਇੱਦਾਂ ਲੱਗਾ ਜਿੱਦਾਂ ਫੱਟਾ ਡਲਟਾ ਤਾ ਸਬਜ਼ੀ ਸਬਜ਼ੀ ਇਹਦਾ ਭਰਾ ਰੋਂਦੇ ਆ ਤੇ ਵੈਪਰ ਨਾ ਉਹਦੇ ਹਜੂ ਸਾਫ ਕਰਦੇ, ਕਹਿੰਦਾ ਨਾ ਰੋ ਯਾਰ ਨਾ ਵੈਪਰ ਨਾ। ਆਪਣੇ ਭਰਾ ਨੂੰ ਕਹਿੰਦਾ ਆ ਤੈਨੂੰ ਨਹਿਰ ਤੈਨੂੰ ਆ ਕੇ ਲਿਆਵਾਂ ਤੇ ਉਹਨੂੰ ਹਿਸਾਬ ਨਾਲ ਹੀ ਦਲਦਲ ਚ ਛਾਲ ਮਰਵਾ। ਦਲਦਲ ਦਲਦਲ ਦਿਆ ਇਹ ਵੀ ਭਾਈ ਨਹਿਰ ਤੇ ਨਹਾਉਂਦੇ ਆ, ਮੈਂ ਕਿਹਾ ਕੁਛ ਖਾ ਲਾ
ਕੰਦਾ ਗੋਤੇ ਖਾਣ ਤੇ ਦੇ ਬਾਰਵਾਂ ਪਲੇਅਰ ਰੱਖ ਲਿਆ ਉਹਨਾਂ ਨੇ ਨੂੰ ਬਾਰਵਾਂ ਪਲੇਅਰ ਤੇ ਐਵੇਂ ਕੈਪਟਨ ਨੂੰ ਕਹੀਏ ਨਹੀਂ ਤੁਹਾਡਾ ਕੀ ਦੇਣ ਕਹਿੰਦਾ ਮੈਂ ਅੱਗੇ ਜਾਊਂਗਾ ਕਿ ਨਹੀਂ ਮਰੇ ਤੈਨੂੰ ਤੇ ਐਕਸਟਰਾ ਹੀ ਰੱਖਿਆ ਐਕਸਟਰਾ ਦੱਸੋ ਜੀ ਕੀ ਆ ਵਾਈਟ ਆ ਕਿ ਆਊਟ ਆ ਕਹਿੰਦਾ ਉਹ ਹੈਡ ਐਂਡ ਪੈਰ ਨੂੰ ਪੁੱਛੋ ਮੇਰੀ ਕਿਹੜਾ ਹੀ ਨੀ ਤਨਖਾਹ ਭਾਈ ਨੀ ਤਵੱਜੋ ਜੀ ਜਰਾ ਚੌਕਸ ਹੋ ਕੇ ਫੀਲਡਿੰਗ ਕਰੀ ਤੇ ਬਾਲ ਆਈ ਤੇ ਉਧਰ ਬਾਉਂਡਰੀ ਦੇ ਬਾਹਰ ਆਪਣਾ ਪਰੌਠਾ ਖੋਲਿਆ ਤੇ ਬਹੁਤੇ ਖਾਂਦੇ ਦਰਦੀ ਨੂੰ ਕਹਿੰਦਾ ਸੂਟ ਤੂੰ ਸਵਾਉਣਾ ਸੀਣਾ ਤੇ ਸਾਰੀ ਜਿੰਨੇ ਵੀ ਪੈਸੇ ਮੈਂ ਤੈਨੂੰ ਦਊਂਗਾ ਕੱਟਣਾ ਮੈਂ ਆ ਤੇ ਟੋਕ ਚ ਰੱਖ ਕੁਤਰਾਂ ਦੇ ਆ ਕੋਠੀ ਲਈ ਤੇ ਰਾਤ ਨੂੰ ਮੰਜੀ ਬਾਹਰ ਕੱਢ ਕੇ ਸੁੱਤਾ ਇੱਕ ਟਰਾਲੀ ਵੱਜੀ ਲੱਤ ਟੁੱਟੀ ਪਈ ਅਗਲੇ ਦਿਨ ਉਹੀ ਮੰਜੀ ਤੇ ਪਲਸਤਰ ਵਾਲੀ ਲੱਤ ਲੈ ਕੇ ਬੈਠਾ ਵਾਮ ਕਾਰਾਂ ਤੇ ਕਹਿਣ ਕਿਆ ਹੋਆ ਬਸ ਯਾਰ ਕੋਠੀ ਰਾਸ ਨੀ ਆਈ ਬਹਿਰੀਆ ਟਾਊਨ ਚ ਰਹਿੰਦਾ ਤੇ ਹਰ ਬੰਦੇ ਨੂੰ ਹੈ ਕੀ ਗੱਲ ਆ ਕਹਿੰਦਾ ਮੈਂ ਬਹਿਰੀਆ ਟਾਊਨ ਚ ਰਹਿੰਦਾ ਜੀ ਉੱਥੇ ਸਾਰੀ ਬਹਿਰੀਆ ਟਾਊਨ ਚ ਪਾਈ ਕੋਠੀ ਲੈ ਲਈ ਤੇ ਸੁਬਹ ਸੁਬਹ ਮੂੰਹ ਧੋਣ ਲੱਗਾ ਤੇ ਐਵੇਂ ਉਹੀ ਢੇਠਾਪਨ ਇੱਥੋਂ ਕਮੀਜ਼ ਇੱਦਾਂ ਬੰਨੀ ਤੇ ਵਧੂ ਕਰਨ ਖੋਲ ਕੇ ਬਿੱਲ ਆਇਆ ਤੇ ਨਾਲ ਦਾ ਬੋ ਖੜਕਾਕਦਾ ਯਾਰ ਵੇਖਣਾ ਬਟਾਇਆ ਤੇ ਨੀ ਮੁਸ਼ਤਾਕ ਵਾਲਾ ਤੁਹਾਡਾ ਵਾ ਉੱਥੇ ਵੀ ਹੁਣ ਕੋਠੀ ਲੈ ਲਈ ਬੱਲੇ ਉਹਦੇ ਉੱਪਰ ਬੋਤਲ ਕੱਢ ਕੇ ਲਾਈ ਹੈ ਭੰਗੂੜਾ ਲੱਗ ਗਿਆ ਮੋਟਰਸਾਈਕਲ ਲੈ ਲਿਆ ਤੇ ਵਾਰਡਨ ਵਾਲੇ ਨੇ ਫੜ ਲਿਆ ਕਹਿੰਦਾ ਨੰਬਰ ਨੀ ਲਵਾਇਆ ਕਹਿੰਦਾ ਲਵਾਇਆ ਸੀ ਲੱਗਾ ਹੀ ਨੀ ਦੋਵਾਂ ਭਰਾਵਾਂ ਨੇ ਪੈਸੇ ਪਾ ਕੇ ਭਾਈ ਪਲਾਜ਼ਾ ਬਣਾ ਲਿਆ ਬੜਾ ਉੱਚਾ ਤੇ ਲਿਫਟ ਨੀ ਰਖਾਈ ਵਿੱਚ ਤੇ ਪੌੜੀਆਂ ਤੋਂ ਲੋਕੀ ਚੜ੍ਹਦੇ ਤੇ ਹਰ ਮੰਜ਼ਿਲ ਤੇ ਮਾਲਸ਼ੀਆ ਹੋਇਆ ਦਿਹਾੜੀ ਲਾ ਰਹੇ ਡਾਕਟਰ ਬਣ ਗਿਆ ਤੇ ਡਾਕਟਰ ਵਾਲਾ ਕੋਟ ਪਾਇਆ ਵੇ ਜੇਬੀ ਚ ਫੁੱਲੇ ਪਾਏ ਡਾਕਟਰੀ ਵਾਲਾ ਕੋਟ ਪਾਇਆ ਤੇ ਇੱਥੋਂ ਭਾਈ ਲਾਲ ਹੋਇਆ ਉਹ ਇੱਕ ਬੰਦਾ ਕਹਿੰਦਾ ਚਾਕੂ ਵੱਜੇ ਕਹਿੰਦਾ ਨਹੀਂ ਯਾਰ ਉਹ ਫਾਲਸਾ ਪਾਇਆ ਸੀ ਇਹਨੂੰ ਫਾਂਸੀ ਹੋਣ ਲੱਗੀ ਤੇ ਜੱਜ ਨੇ ਪੁੱਛਿਆ ਤੇਰੀ ਆਖਰ ਰਿਕੁਐਸਟ ਕੀ ਆ ਕਹਿੰਦਾ ਜਿਹੜਾ ਝੋਲਾ ਮੇਰੇ ਮੂੰਹ ਤੇ ਪਾਉਣਾ ਨਾ ਸਾਡੇ ਘਰ ਪਹੁੰਚਾ ਦਿਓ ਬਰਫ ਲਿਆਉਣੀ ਬਾ ਫਾਂਸੀ ਦੀ ਸਜ਼ਾ ਹੋ ਗਈ ਤੇ ਬਾਜ਼ੀਆਂ ਮਾਰਦਾ ਆ ਰਿਹਾ ਭਾਈ ਉਹਦੇ ਵੱਲ ਤਖ਼ਤਾਂ ਨੇ ਦਿੱਤੇ ਫਾਂਸੀ ਦੇ ਦਿੱਤੀ ਤੇ ਮਰਨ ਤੋਂ ਪਹਿਲੇ ਸਿਰ ਪੜਵਾ ਲਿਆ ਫਾਂਸੀ ਹੋ ਗਈ ਤੇ ਫਾਂਸੀ ਤੋਂ ਪਹਿਲਾਂ ਘਰ ਵਾਲਿਆਂ ਨੂੰ ਫੋਨ ਕਰਾਉਂਦੇ ਨਹੀਂ ਹੁਣ ਰਾਜੀ ਆ ਤੁਸੀਂ ਨਹੀਂ ਹੁਣ ਠੀਕ ਇਹਨੂੰ ਵੀ ਜੇਲ੍ਹ ਹੋ ਗਈ ਤੇ ਕਹਿੰਦਾ ਯਾਰ ਲਾ ਸ਼ੁਕਰ ਆ ਛੱਤ ਮਿਲੀ ਕਚਹਿਰੀ ਬਾਜ਼ਾਰ ਮੋਬਾਈਲ ਵੇਚਣ ਦੇ ਫੜਿਆ ਗਏ ਉਹਨਾਂ ਨੇ ਫੌਰੀ ਡਾਲਾ ਬੁਲਾ ਲਿਆ ਇਹ ਤਾਂ ਨਵਾਂ ਨਵਾਂ ਵਿਆਹ ਆ ਤੇ ਆਪਣੇ ਸਹੁਰਿਆਂ ਘਰ ਇੰਨਾ ਜਾਂਦਾ ਸੀ ਇੰਨਾ ਜਾਂਦਾ ਸੀ ਤੇ ਸਹੁਰੇ ਨੇ ਆ ਕੇ ਇਹਨੂੰ ਗੇਟ ਦੀ ਚਾਬੀ ਬਣਾ ਸਾਡੇ ਕੋਲ ਬਾਰ ਬਾਰ ਨੀ ਖੋਲਿਆ ਜਾਂਦਾ ਗਰਾਂਟੀ ਵਾਲੀ ਵਰਦੀ ਭਾਈ ਪੀਰਾ ਜਾਣਾ ਕਹਿੰਦਾ ਮੁਰਸ਼ਦ ਇਹਦੇ ਘਰ ਮੁਰਸ਼ਦ ਆਏ ਤੇ ਨਾ
ਮੁਰਸ਼ਦ ਨੂੰ ਕਹਿੰਦਾ ਤੁਸੀਂ ਇੱਕ ਮਿੰਟ ਬਾਹਰ ਖਲੋ ਮੈਂ ਘਰ ਦੇ ਨੂੰ ਅੱਗੇ ਪਿੱਛੇ ਕਰ ਲਾ ਵੀ ਉੱਥੇ ਇਤਬਾਰ ਹੀ ਕੋਈ ਨਹੀਂ ਬੇਇਤਬਾਰ ਹੀ ਮੁਰਸ਼ਦ ਰੱਖੇ ਇਹਦਾ ਮਾਮਾ ਪਾਗਲ ਹੋ ਗਿਆ ਡਰ ਰਿਹਾ ਇਹਨੂੰ ਝਟਕੇ ਲਵਾਓ ਤੇ ਟ੍ਰੇਨ ਅੱਗੇ ਬੰਨ ਕੇ ਚਲਾਤਾ ਭਾਈ ਮਾਮਾ ਕਦੇ ਇੱਧਰ ਵੱਜ ਰਿਹਾ ਕਦੇ ਇੱਧਰ ਵੱਜ ਯਾਰ ਸਮਝ ਨਹੀਂ ਆਉਂਦਾ ਇਹ ਵੀ ਭਾਈ ਟ੍ਰੇਨ ਚਲਾਉਂਦਾ ਸੀ ਤੇ ਹਕੂਮਤ ਨੂੰ ਲੱਖਾਂ ਦਾ ਇਹਨੇ ਘਾਟਾ ਪਾ ਦਿੱਤਾ ਸਾਰਾ ਫੇਰਾ ਹੀ ਭਾਈ ਯਾਰਾਂ ਦੋਸਤਾਂ ਨਾਲ ਭਰਿਆ ਭਾਈ ਕਰਾਚੀ ਜੋ ਉੱਥੇ ਦੇ ਕਰਿਆਨੇ ਵਾਲੇ ਨੇ ਇਹਦਾ ਖਾਤਾ ਲਾ ਲਿਆ ਫਿਰ ਭਾਈ ਸਹੁਰਿਆਂ ਨੂੰ ਸ਼ਿਕਾਇਤ ਕਰਨ ਦਿਆ ਕਹਿੰਦਾ ਮੇਰੀ ਇੱਜ਼ਤ ਬਹੁਤ ਕਰਨ ਦੀ ਏ ਜਨਾਜ਼ਾ ਜਾ ਰਿਹਾ ਤੇ ਵੀਗੋ ਤੇ ਚਲਾਇਆ ਲੋਕੀ ਡੈਮੰਡ ਮਾਰ ਰਹੇ ਆਪਣੀ ਸੱਸ ਨੂੰ ਮਿਲਣ ਗਿਆ ਉਹ ਅੱਗੋਂ ਗਾਣਾ ਸੁਣਨ ਦੇ ਸ਼ੀਸ਼ਾ ਪੀਨੇ ਆ ਮਾਫ ਕਰ ਦਿਆ ਕਰੋ ਵਿੱਚ ਕਿਸ ਟਾਈਮ ਕਹਿੰਦਾ ਆ ਗਾਣਾ ਸਾਡੇ ਤੇ ਉਤਰਿਆ ਆਹ ਗੱਲ ਦਾ ਮਜ਼ਾ ਲਓ ਤੁਸੀਂ ਗਾਣਾ ਉਤਰਿਆ ਗਾਣੇ ਦਾ ਤਾਂ ਸ਼ੁਰੂ ਚ ਇਹਦਾ ਨਾਮ ਆ ਜਾਂਦਾ ਉਹ ਕਹਿੰਦੀ ਬੇਈਮਾਨ ਜ਼ਿੰਦਗੀ ਚ ਹੱਥ ਨੀ ਚੁੱਕਿਆ ਤੇ ਮੈਂ ਜਦ ਕਰਦਾ ਤੇ ਸ਼ੋਅ ਚ ਵੇਖਦਾ ਤੇ ਫਰੀਦ ਉਹਨਾਂ ਨੂੰ ਪੈਂਦੀਆਂ ਯਾਰ ਕੈਸੀ ਗੱਲ ਮੈਂ ਦੋ ਤਿੰਨ ਵਾਰੀ ਮੈਂ ਡਰ ਗਿਆ ਕਿ ਯਾਰ ਮੈਂ ਇਹਨੂੰ ਕੀ ਕਿਹਾ ਅੱਛਾ ਕਾਲੂ ਨਾ ਸੀਰੀਅਸ ਹੋ ਕੇ ਆਪਣੇ ਵੱਡੇ ਭਰਾ ਨੂੰ ਪੁੱਛਣ ਦੇ ਕਹਿੰਦਾ ਯਾਰ ਈਦ ਵਾਲੇ ਦਿਨ ਕਿਹਨੂੰ ਅੱਬੂ ਕਹਿਣਾ ਦੱਸੋ ਯਾਰ ਫਿਲਮ ਬੜਾ ਟ੍ਰੈਂਡ ਚੱਲਿਆ ਨਵਾਂ ਨਵਾਂ ਭਾਈ ਦਾਨਿਸ਼ ਭਾਈ ਜਵਾਨ ਜਵਾਨੀ 'ਚ ਪੈਰ ਰੱਖਿਆ ਭਾਈ ਫਿਲਮ ਦੇਖ ਰਹੀ ਅਜੇ ਵਾਲੀ ਉਹ ਸ਼ਾਕਾ ਵਾਲੀ ਤੇ ਨਿਆਣਿਆਂ ਨੂੰ ਪਾਪੜ ਦੇ ਕਹਿਣ ਦਿਆ ਮੈਨੂੰ ਕੋ ਸ਼ਾਕਾ ਸ਼ਾਕ ਦੇ ਪਿੱਛੇ ਆ ਵੀ ਆਪਣੀ ਗੱਲ ਦੱਸਦਾ ਮੈਂ ਦਿਲ ਫਿਲਮ ਦੇਖੀ ਆਮਰ ਖਾਨ ਦੀ ਦਿਲ ਫਿਲਮ ਦੇਖੀ ਤੇ ਮੈਂ ਦਿਲ ਫਿਲਮ ਚ ਦੇਖਿਆ ਕਿ ਅਮਰ ਸਾਡੇ ਕੰਧੇ ਇੰਜ ਹੁੰਦੇ ਨਾ ਇੰਜ ਥੋੜਾ ਜਿਹਾ ਮਤਲਬ ਸਾਰੇ ਕੰਧੇ ਇੰਜ ਹੁੰਦੇ ਮੈਂ ਦੇਖਿਆ ਅਮਰ ਖਾਨ ਦਾ ਕੰਧੇ ਬਿਲਕੁਲ ਧੋਣ ਤੋਂ ਇੰਜ ਬਰਾਬਰ ਤੇ ਇੰਜ ਆ ਰਹੇ ਨੇ ਮਤਲਬ ਉਹਦੀ ਥੋੜਾ ਜਿਹਾ ਤਾਂ ਹੈ ਸਾਡੇ ਇੰਜ ਹੁੰਦੇ ਤੇ ਮੈਂ ਗਲੀ ਚ ਨਾ ਆਇਆ ਫਿਰ ਰਿਹਾ ਬਸ ਕੋਈ ਮੈਨੂੰ ਨੀ ਪੁੱਛ ਰਿਹਾ ਕੋਈ ਦੱਸ ਨੀ ਰਿਹਾ ਕਿਸੇ ਨੂੰ ਪਤਾ ਨੀ ਮੈਂ ਢਿੱਡੋਂ ਅਮਰ ਖਾਨ ਬਣ ਕੇ ਨਾ ਪੂਰੀ ਗਲੀ ਦਾ ਰਾਊਂਡ ਮੋਟੇ ਤਾਂ ਕਰਕੇ ਨਾ ਬੈਲੈਂਸ ਕਰਕੇ ਤੇ ਸ਼ੀਸ਼ੇ ਵੀ ਖਲੋਤਾ ਦੇਖ ਰਿਹਾ ਵੀ ਕਿੱਥੇ ਕਰਕੇ ਸਿੱਧੇ ਲਾਦੇ ਬਹੁਤੇ ਤਾਂ ਨੀ ਚੁੱਕੇ ਜਾ ਰਹੇ ਤੁਸੀਂ ਅੱਜ ਫਿਰ ਰਹੇ ਸ਼ਾਇਰ ਹੁੰਦਾ ਸੀ ਇਹ ਬਹੁਤ ਵੱਡਾ ਸ਼ਾਇਰ ਹੁੰਦਾ ਸੀ ਇਹਨੇ ਭਾਈ 3 ਸਾਲ ਲਾ ਕੇ ਇੱਕ ਕਿਤਾਬ ਲਿਖੀ ਤੇ ਬਾਅਦ ਚੋਂ ਇਹਨੇ ਪੜ੍ਹੀ ਇਹਨੂੰ ਸਮਝ ਨਹੀਂ ਆਈ ਪਾਣਤੀ ਤੇ ਖਬਰ ਕੀ ਲਿਖ ਲਿਆ ਘਰ ਵੀ ਛੋਲੇ ਫਿਲਮ ਲੱਗੀ ਤੇ ਉੱਤੇ ਤਿੱਕੇ ਤਲੰਦੇ ਆ ਫਿਰ ਸ਼ਾਇਰ ਬਣ ਗਿਆ ਤੇ ਇੱਕ ਮੁਸ਼ਾਇਰੇ 'ਚੋਂ ਗੋਲੀ ਵੱਜ ਗਈ ਇਹਨੂੰ ਉਹ ਗਜ਼ਲ ਪੜ੍ਹਦੇ ਪੜ੍ਹਦੇ ਕਿਤੇ ਮੂੰਹ 'ਚੋਂ ਗਾਲ ਨਿਕਲ ਗਈ ਨਹੀਂ ਛੋਲੇ ਫਿਲਮ ਵੇਖ ਰਿਹਾ ਤੇ ਤੇਜ਼ ਪੱਖਾ ਚਲਾ ਕੇ ਵੇਖ ਰਿਹਾ ਯਾਰ ਹੀਟ ਵਾਲੀ ਫਿਲਮ ਲਾਈ ਇੱਕ ਬੰਦਾ ਕਹਿੰਦਾ ਛੋਲੇ ਫਿਲਮ ਵੇਖ ਲਾ ਕਹਿੰਦਾ ਯਾਰ ਨਹੀਂ ਮੈਨੂੰ ਅੱਗੇ ਹੀ ਮੇਦੇ 'ਚ ਗਰਮੀ ਹੋਈ ਸਨਕ ਫਿਲਮ ਵੇਖ ਕੇ ਫੋਟੋ ਪਾਸ ਤੇ ਸੁੱਤਾ ਕੀ ਲੋੜ ਸਲਾਹੇ ਫਿਲਮ ਵੇਖ ਕੇ ਆਪਣਾ ਘਰ ਦਾ ਲੱਕੜ ਦਾ ਬੂਹਾ ਢਾਤਾ ਮੈਂ ਕਿ ਕੀ ਕਹਿੰਦਾ ਹੁਣ ਲੋਹੇ ਦਾ ਲਵਾ ਸਲਾਹੇ ਸਲਾਹੇ ਬਾਈ ਚਿੱਟਾ ਲੱਠੇ ਦਾ ਸੂਟ ਪਾ ਕੇ ਕਹਿੰਦਾ ਤਰੀਖ ਤੇ ਚੱਲਾ ਰਕਸ਼ੇ ਦੀ ਤੇ ਫੱਕੀ ਵੇਚਦਾ ਸੀ ਦਾਨਿਸ਼ ਬੱਸਾਂ 'ਚ ਫੱਕੀ ਵੇਚਦਾ ਸੀ ਭਾਈ ਇੱਕ ਬੱਸ 'ਚ ਚੜਿਆ ਐਂ ਕਰਕੇ ਇਹਨੇ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਉੱਚੀਆਂ ਲੰਮੀਆਂ ਲਾਲ ਖਜੂਰਾਂ ਪੱਤਰ ਜਿਨ੍ਹਾਂ ਦੇ ਸਾਵੇ ਤੇ ਨਾਲ ਹੀ ਕਹਿੰਦਾ ਆ ਮੇਰਾ ਬੈਗ ਕਿੰਨੇ ਚੁੱਕਿਆ ਪੂਰੇ ਨਹਾ ਧੋ ਕੇ ਬੈਗ ਫੱਕੀ ਵਾਲਾ ਲੈ ਕੇ ਤੇ ਅੱਡੇ ਤੇ ਬੈਠਾ ਤੇ ਬੱਸ 'ਚ ਚੜ ਗਿਆ ਤੇਰੇ ਕਹਿੰਦਾ ਲਓ ਜੀ ਭਾਅ ਜੀ ਸੱਪਾਂ ਦੇ ਪੁੱਤ ਮੇਤ ਨਹੀਂ ਬਣਦੇ ਉਹ ਯਾਰ ਮੈਨੂੰ ਲਾਈ ਯਾਰ ਮੈਂ ਬੈਗ ਫੱਕੇ ਲਾ ਉੱਥੇ ਬੋਲਣਾ
ਮੈਂ ਵੇਚਣਾ ਕੀ ਆ ਕਹਿੰਦਾ ਸ਼ੇਰ ਹੀ ਸੁਣ ਲਓ ਫਿਰ ਦਾਨਿਸ਼ ਭਾਈ ਦਾ ਆਪਾਂ ਨਹਿਜ ਡਿੱਗ ਗਿਆ ਤੂੰ ਸਿਰ ਸੁੱਟਣ ਦਿਆ ਕਹਿੰਦਾ ਕੱਪੜੇ ਧੋ ਕੇ ਬਾਹਰ ਆਈ ਨਹੀਂ ਨਹੀਂ ਦਾਨਿਸ਼ ਕਹਿੰਦਾ ਦਾਨਿਸ਼ ਦਾ ਆਪਾਂ ਨਹਿਜ ਡਿੱਗ ਗਿਆ ਤੂੰ ਸਿਰ ਸੁੱਟਣ ਦਿਆ ਤੇ ਮੈਂ ਕਿਹਾ ਕੀ ਕਹਿੰਦਾ ਬੁਲਬੁਲਿਆਣਾ ਖੇਡਦਾ ਰਹੇਗਾ ਇਹਦਾ ਪੋਰ ਨਹੀਂ ਹੋਏਗਾ ਇਹਦਾ ਵੀ ਭਾਈ ਆਪਾਂ ਨਹਿਰ ਚ ਡਿੱਗ ਪਿਆ ਮੈਂ ਕਿਹਾ ਸਰਫ ਕਾਤੋਂ ਪਾਉਂਦੇ ਆ ਕਹਿੰਦਾ ਇਹਦੀਆਂ ਅੱਖਾਂ ਚ ਪਏਗਾ ਵੇਖੀ ਆਪਣੇ ਬੋਲੇ ਨੂੰ ਪਾਣੀ ਚ ਸਰਫ ਪਾ ਕੇ ਦੇਂਦੇ ਆ ਮੈਂ ਕਿਹਾ ਇਹ ਕੀ ਕਹਿੰਦਾ ਮੈਂ ਇਹਦੇ ਅੰਦਰ ਦੀ ਮੈਲ ਖਤਮ ਕਰ ਆਪਣੇ ਅੱਬੂ ਨੂੰ ਕਹਿੰਦਾ ਮੈਨੂੰ 50 ਰੁਪਏ ਦੇ ਦੇ ਨਹੀਂ ਤੇ ਪਰੋਣੇ ਦੇ ਸਾਹਮਣੇ ਬਦਤਮੀਜ਼ੀ ਕਰਾਂਗਾ ਤੇਰੇ ਇਹਦੇ ਅੱਬੂ ਦਾ ਵੀ ਐਕਸੀਡੈਂਟ ਹੋ ਗਿਆ ਤੇ ਭਾਈ ਵੱਡਾ ਭਰਾ ਗਾ ਕਹਿੰਦਾ ਓਏ ਅੱਬੂ ਦਾ ਐਕਸੀਡੈਂਟ ਹੋ ਗਿਆ ਕਹਿੰਦਾ ਓ ਯੈਸ ਅੱਛਾ ਸਕੇ ਪਿਆ ਉਹਨੂੰ ਕਹਿ ਰਿਹਾ ਵਾ ਤੇਰੇ ਤੋਂ ਇਲਾਵਾ ਹਰ ਬੰਦਾ ਮੇਰੇ ਨਾਲ ਮੁਖਲਸ ਆ ਇਹਨੂੰ ਭਾਈ ਇਹਨੂੰ ਇਹਦੇ ਅੱਬੂ ਨੇ ਆਵਾਜ਼ ਮਾਰੀ ਤੇ ਉਹਨੂੰ ਜਾ ਕਹਿੰਦਾ ਜੀ ਅੱਬੂ ਜੀ ਉਹ ਆਪਣੇ ਦੋਸਤਾਂ ਨੂੰ ਕਹਿੰਦਾ ਵੇਖੋ ਮੇਰਾ ਹੈ ਵੀ ਨਹੀਂ ਮੇਰੀ ਕਿੰਨੀ ਇੱਜ਼ਤ ਕਾਲੂ ਐਕਟ ਬਹੁਤ ਅੱਛਾ ਕਰਦਾ ਕਾਲੂ ਜਦੋਂ ਪਾਉਂਦਾ ਨਾ ਅੱਖਾਂ ਕਰਕੇ ਇਹਦੇ ਵੀ ਅੱਬੇ ਨੂੰ ਆਵਾਜ਼ ਮਾਰੀ ਤੇ ਜਾ ਕੇ ਕੀ ਮਸਲਾ ਐਕਟ ਕਦੇ ਤੁਸੀਂ ਗੌਰ ਕਰਨਾ ਕਾਲੂ ਦਾ ਮੂੰਹ ਚੈੱਕ ਕਰਨਾ ਤਰਾ ਇਹ ਆਪਣੇ ਅੱਬੂ ਦਾ ਇੰਨਾ ਅਦਬ ਕਰਦਾ ਸੀ ਇੰਨਾ ਅਦਬ ਕਰਦਾ ਸੀ ਇਹਦੇ ਅੱਬੂ ਨੂੰ ਇੱਦਾਂ ਲੱਗਦਾ ਪਤਾ ਮੇਰਾ ਚੇਤਾ ਕਰਨ ਆਪਣੇ ਅੱਬੇ ਦੀ ਇੰਨੀ ਇੱਜ਼ਤ ਕਰਨ ਲੱਗ ਪਿਆ ਤੇ ਅੱਬੇ ਨੇ ਕਿਧਰ ਗੁੱਸੇ 'ਚ ਗਿਆ ਯਾਰ ਦੇਖ ਸਿੱਧੀ ਤਰ੍ਹਾਂ ਬੁਲਾਉਣਾ ਹੁੰਦਾ ਬਣਾਇਆ ਡਰਾਮੇ ਨਾ ਕਰ ਮੈਨੂੰ ਪਤਾ ਮੈਂ ਕਿੰਨੀ ਇੱਜ਼ਤ ਦੇ ਕਾਬਲ ਆਪਣੇ ਅੱਬੂ ਦਾ ਇੰਨਾ ਅਦਬ ਕਰਨ ਦਿਆ ਤੇ ਇਹਦਾ ਬੁਗੰਦਾ ਦੇਖੋ ਓਵਰ ਐਕਟ ਕਰ ਰਿਹਾ ਕਾਲੂ ਨੇ ਕੁੱਤਾ ਰੱਖ ਲਿਆ ਤੇ ਆਪਣੇ ਨਾਨੇ ਨੂੰ ਬੁਲਾ ਲਿਆ ਕਹਿੰਦਾ ਇਹਦਾ ਨਾਂ ਤੂੰ ਰੱਖਣਾ ਦਾਨਿਸ਼ ਭਾਈ ਆ ਗਿਆ ਆਪਣੇ ਅੱਬੇ ਦੀ ਇੱਜ਼ਤ ਕਰਿਆ ਕਰ ਉਹਨੂੰ ਟਾਈ ਪਵਾ ਕੇ ਤੇ ਥੱਪੜ ਮਾਰਨ ਦਿਆ ਕਹਿੰਦਾ ਅੱਜ ਤੋਂ ਬਾਅਦ ਭਾਈ ਗਲਤ ਮਹਿਫਲ 'ਚ ਨਹੀਂ ਜਾਣਾ ਉਦਣ ਦਾ ਘਰ ਹੀ ਨਹੀਂ ਜਾਣ ਦੇ ਫੁੱਲ ਭਾਈ ਸਲਾਹੀਅਤ ਦੇ ਨਾਲ ਆਪਣੇ ਛੋਟੇ ਭਰਾ ਨੂੰ ਸਮਝਾਉਂਦੇ ਆ ਉਹਨੂੰ ਕਹਿੰਦਾ ਦੇਖ ਜੇ ਜ਼ਿੰਦਗੀ 'ਚ ਤਰੱਕੀ ਕਰਨੀ ਨਾ ਤੇ ਮਾਈ ਬੁੱਢੇ ਦਾ ਵਸਾ ਨਾ ਕਰ ਆਪਣੇ ਅੱਬੇ ਨੂੰ ਫੁੱਲ ਗੁੱਸੇ ਨਾਲ ਕਹਿ ਰਿਹਾ ਵਾ ਆਪਣਾ ਆਈਡੀਆ ਕੱਢ ਕੇ ਆਹ ਕਾਰਡ ਬਚਾਉਣ ਦਿਆ ਤੈਨੂੰ ਓਏ ਬਸ ਭਾਈ ਮੇਰੀਆਂ ਵੱਖੀਆਂ ਚੜ ਗਈਆਂ ਲਓ ਜੀ ਨਾਜ਼ਰੀਨ ਆਪਣਾ ਯਾਰ ਆਪਾਂ ਇਹ ਜਿਹੜਾ ਨਾ ਸਾਡਾ ਮਾਹੌਲ ਤੇ ਆਪਾਂ ਹਰ ਹਫ਼ਤੇ ਕਰਿਆ ਕਰੀਏ ਯਾਰ ਤੁਹਾਨੂੰ ਛੁੱਟੀ ਕਿੱਦਣ ਹੁੰਦੀ ਹੈ ਤਵਾਰ ਨੂੰ ਲੈ ਤਵਾਰ ਨੂੰ ਆਪਾਂ ਇੱਕ ਸ਼ੋਅ ਕਰੀਏ ਇਹਨਾਂ ਦਾ ਨਾਮ ਵੀ ਕੋਈ ਰੱਖੋ ਦੋਨਾਂ ਦਾ ਕਰੈਕਟਰ ਸ਼ੋਅ ਦਾ ਨਾਂ ਰੱਖ ਲੈਂਦੇ ਹਾਂ ਸ਼ੋਅ ਦਾ ਨਾਂ ਰੱਖ ਲੈਂਦੇ ਵੀਕਐਂਡ ਕਾਲੂ ਏ ਦਿਲਬਰ ਮੇਰਾ ਓਏ ਇੱਕ ਕੁੜੀ ਕਾਲੂ ਨੂੰ ਕਹਿੰਦੀ ਤੂੰ ਮੈਨੂੰ ਇੰਨਾ ਪੜ੍ਹਿਆ ਲਿਖਿਆ ਨਹੀਂ ਸਮਝ ਲੱਗਦਾ ਤੇ ਉਹਨੂੰ ਪਹਾੜੇ ਸੁਣਾਉਂਦੇ ਦੇਖੋ ਬਾਤ ਸੁਣੋ ਦੇਖੋ ਅਭੀ ਦੇਖੋ ਤੂੰ ਕਹਿ ਰਹੀ ਹੈ ਮੈਂ ਨਹੀਂ ਪੜ੍ਹਾ ਲਿਖਾ ਦੇਖੋ ਚਾਰ ਏਕਮ ਚਾਰ ਚਾਰ ਦੂਨੀ ਅੱਠ ਲੈ ਚਾਰ ਏਕਮ ਉਹ ਫਿੱਟੇ ਉਹ ਚਾਰ ਏਕਮ ਹੋਟਲ ਤੇ ਲੈ ਗਿਆ ਆਪਣੀ ਮਸ਼ੂਕ ਨੂੰ ਤੇ ਉੱਥੇ ਭਾਈ ਖਾ ਖੂ ਕੇ ਤੇ ਉਹਨੂੰ ਕਹਿਣ ਦਿਆ ਵੇ ਅੱਜ ਦੇ ਦੇ ਬਿੱਲ ਗਾਂ ਤੋਂ ਕਰ ਲਾਂਗੇ ਤੇਰੀ ਮਿਹਰਬਾਨੀ ਅੱਲਾ ਪੈ ਉਹਦੇ ਭਾਈ ਹੌਲੇ ਪਾ ਅਬਾਸ ਅਬਾਸ ਵੀ ਕੁੜੀ ਨੂੰ ਪ੍ਰੈਸ ਕਰਨ ਵਾਸਤੇ ਖੁਦਾ ਦੀ ਕਸਮੇ ਕਈ ਜ਼ਿੰਦਗੀ 'ਚ ਨਾੜ ਨਹੀਂ ਚੜੀ ਮੇਰੀ ਯਕੀਨ ਕਰ ਲਾ ਜਹਾਜ਼ 'ਚ ਬਹਿ ਗਿਆ ਜਹਾਜ਼ 'ਚ ਮਾੜਾ ਜਿਹਾ ਏਅਰ ਹੋਸਟਸ ਨੇ ਇਹਦੇ ਵੱਲ ਮੁਸਕਰਾ ਕੇ ਦੇਖਿਆ ਇਹਨੇ ਵੀ ਐਂ ਕਰਕੇ ਆਪਣੀ ਬਨੈਨ ਪਾੜੀ ਆ ਥੱਲੋ ਇੰਨੀਆਂ ਫਿੰਸੀਆਂ ਉਹਦਾ ਦਿਲ ਚੜ ਗਿਆ ਕੰਮ ਤੋਂ ਹੀ ਜਵਾਬ ਦੇ ਗਈ ਆਹੋ ਏਅਰ ਹੋਸਟਸ ਨੂੰ ਦੇ ਕੇ ਆਉਂਦੇ ਆ ਡੇਲੀ ਦੀ 25 ਤੋਂ ਫੇਲ ਆ ਮਸ਼ਹੂਰ ਜਾਣਦਾ ਚਾਰ ਪੰਜ ਕੁੱਤੇ ਪਏ ਕਹਿੰਦਾ ਵੇਖ ਫੈਨ ਫੋਲੋਇੰਗ ਦਾਨਿਸ਼ ਨੂੰ ਵੀ ਕੁੱਤਾ ਪਿਆ ਕਹਿੰਦਾ ਤੂੰ 2,500 ਚ ਪੈ ਗਿਆ ਮੈਨੂੰ ਹੁਣ ਮੈਂ ਭੱਜ ਗਏ ਤੇ ਉਹਨੇ ਤਾਂ ਗੌਰ ਕੀਤਾ ਮਜ਼ਾ ਆਇਆ ਗੱਲ ਨਹੀਂ ਨਹੀਂ ਇਹ ਗੱਲ ਇੱਦਾਂ ਬਣਦੀ ਸੀ ਕਿ ਦਾਨਿਸ਼ ਦੀ ਜੇਬ 'ਚ 2,500 ਰੁਪਈਆ ਸੀ ਤੇ ਨਹਿਰ 'ਚ ਨੁੱਕਰ 'ਤੇ ਖੜਾ ਗਿਣ ਰਿਹਾ ਤੇ ਕੁੱਤਾ ਪਿਆ ਤੇ 2,500 ਡਿੱਗ ਪਿਆ ਤੇ ਫਿਰ ਉਹਨੂੰ ਕਹਿ ਰਿਹਾ ਤੂੰ ਕਹਿੰਦਾ ਕੀ ਸਾਦਾ ਕੀ ਪਿਆ ਤੂੰ ਤਾਂ 2,500 'ਚ ਪਿਆ ਅੱਛਾ ਇਹਦੀ ਪਿੰਨੀ ਤੇ ਦੰਦੀ ਵੱਢਤੀ ਕੁੱਤੇ ਨੇ ਤੇ ਬਾਅਦ 'ਚ ਇਹਨੂੰ ਕਹਿੰਦਾ ਕਹਿੰਦਾ ਇੱਦਾਂ ਲੱਗਣਦਾ ਜਿਵੇਂ ਮੈਂ ਫਿਫਰਾ ਚੂਸ ਲਿਆ ਇਹਦੇ ਵੀ ਅੱਬੂ ਨੇ ਇਹਨੂੰ ਕਿਹਾ ਬੇਟਾ ਲੈਟ ਬੰਦ ਕਰ ਦੇ ਜਾਂ ਲੈਟ ਘਟਾ ਦੇ ਤੇ ਬਲਬ ਤੇ ਜਰਾਬ ਚੜ੍ਹਾਤੀ ਅਬਾਸ ਨੂੰ ਬੁਖਾਰ ਚੜਿਆ ਤੇ ਦਵਾਈ ਲੈਣ ਗਿਆ ਤੇ ਨਰਸ ਨੇ ਟੀਕਾ ਲਾਇਆ ਤੇ ਆਰ ਪਾਰ ਹੋ ਗਿਆ ਉਹਨੂੰ ਕਹਿੰਦਾ ਕੱਢੀ ਨਾ ਇੱਥੇ ਅੰਡਰ ਪਾਸ ਬਣਾ ਦੇ
मेडिकल स्टोर तो इन्हें बोतल ली उन्हें देती तो कहना सानू पागल समझे ठंडी दे मेडिकल स्टोर तो इन्हें बोतल ली मेडिकल स्टोर तो इन्हें बोतल ली मैं ये डर सी भुलना इन्हें आईफोन के मुकाबले से अपनी कंपनी काट ली गई फोन अच्छा सब्जी का काम करता हूं सी एप्पल के मुकाबले कर अपना फोन कटता तो चक्की वड्डी वाला गोंगलू लाया पिछले निकलिया वापरौले दे अंदर फसिया ते लत लाके नूं रोकण दे हर इतवार शो करांगे ठीक है जी ठीक है जी टाइम शैप सैट करके इसे ही फॉरमेट दे ठीक है जी ते उस शो दे विच पाजी एक गल आज जो हो गया बाप नूं ने गल कर हाँ जी बिल्कुल ठीक ठीक बस हल्की फुल्की आपा हल्की फुल्की भी नहीं करनी मुंह बोले बाप नूं भी नहीं करनी ठीक है ठीक हो गया जी दूर जिहड़ा दूरों लगता हुंदा ना मेरा दूर दा बाप आ उहनूं भी नहीं करनी हां जी चलो असीं बाप वालियां भरावां ते पा लांगे हां हां भरावां ते नहीं तुसीं कह लो कजन कह लो परदादा अच्छा कोई रिश्ते हुंदे ने जिवें मेरा ताया नहींगा अपने बुढ़े नूं मारन दे चपेड़ा बंद करदा कर दे लेकिन तुसीं इस शो च नहीं तुसीं किते भी ना करिया करो मतलब ये नहीं कि इस शो च मेरे च तुसीं ये मां बाप हां कोई रिश्ते होर इधर उधर दे जरा मार्जिन मिल जांदा थोड़ा ठीक है ना ਤੇ ਬਾਕੀ ਇਹ ਕਹਿ ਲਓ ਜੀ ਆਪਣਾ ਨਾਦਰੀਨ ਬਹੁਤ ਖਿਆਲ ਰੱਖਣਾ ਐਤਵਾਰ ਭਾਜੀ ਉਹਦਾ ਨਾਂ ਕੀ ਰੱਖਾਂਗੇ ਸੰਡੇ ਜੁਗਤ ਮੇਲਾ ਸੰਡੇ ਜੁਗਤ ਮੇਲਾ ਆਪੋ ਚ ਸ਼ਰਤਾਂ ਲਾ ਕੇ ਨਾਲੇ ਚ ਸਾਹ ਪਾਉਂਦੇ ਕਹਿੰਦਾ 15 ਮਿੰਟ ਮੈਂ ਵਿੱਚ ਰਿਹਾ ਤੂੰ 12 ਮਿੰਟ ਰਿਹਾ